गुरचरण जी तुसीं भी नाल होवो। सो साडे पतवंते सज्जन होणगे। सो मैं मास्टर इंद्रजीत सिंह जी खैरा साहब नूं बेनती करदा, सरबजीत सिंह साहबा जी JIT विशेष तौर पर इंग्लैंड की धरती से बह जा तो पर पंजाब की धरती में मोह रखते हैं। सो बेनती है कि जो प्राइज के हुण आपां नाम बोलांगे वो कृपा करके 6 नाम जिहड़े ने 7 जी। सो इंद्रजीत सिंह जी खैरा साहब मेरे मैक वाले पासे आउणगे, जिहड़े प्राइज अपने रह गए ने आपां बोल दिए जी। हाँ जी आओ जी। बलेर खान ब्रिगेड ते चिट्टी ये टीमां ग्राउंड में आ जाओ। बलेर खान ब्रिगेड ते चिट्टी मान सम्मान स्टेज उपरों दिते जा रहे हैं। महापुरुष श्रीमान संत बाबा दयाल सिंह जी, संतोख सिंह जी उच्चा पिंड जी वो भी नाल होणगे। कबड्डी 365.com के साडे प्रदीप उन्होंने बेनती है कि कैमरा ला के स्टेज वाल आओ, कुछ मान सम्मान दिते जा रहे हैं। प्रदीप से आओ इधर, ठीक है ओके जी। सो बेनती है क्योंकि हाजरी बच बड़ी जरूरी गल है। सो बेनती है दीपे भाजी मेरे पासे वाले आओ थोड़ा जा। सरदार पूरन सिंह इटली, उन्हां तो बाद सरदार अमरीक सिंह सन स्वर्ण सिंह जी, सरवन सिंह जी उच्चा पिंड। हाँ जी सरदार अमरीक सिंह जी सन सरवन सिंह उच्चा पिंड जी। ठीक है जी। सरदार रेशम सिंह जी सन सरवन सिंह जी। खैरा साहब जी चेक मार करी जाओ। सरदार तरलोचन सिंह जी ढिल्लो साहब, सरदार तरलोचन सिंह जी ढिल्लो साहब। सरदार तरलोचन सिंह जी ढिल्लो साहब। सरदार बाबा संतोख सिंह जी सोखा जी। हाँ जी सरदार संतोख सिंह जी बग्गा जी डैडी जी और सरदार अमृत नागरा जी, अमृत नागरा जी। हाँ जी अमृत नागरा जी का हो गया खैरा साहब नाम प्राइज। सरदार चन्नन सिंह जी ढिल्लो साहब। हाँ जी सरदार चन्नन सिंह जी ढिल्लो साहब। हाँ जी सरदार सिंह जी ढिल्लो टंडल USA। सरदार चरणजीत सिंह जी टंडल USA। हाँ जी सोनू बोला जी आओ इधरले पासे सोनू बोला जी। सरदार सतनाम सिंह साहब। हाँ जी आजो जी। लंबरदार साहब जी और इंद्रजीत सिंह जी खैरा साहब जी। हुण अगली लिस्ट भी आप तैयार कर ली क्योंकि
ਸੋ ਮੈਚ ਦੇ ਨਾਲ ਦੀ ਨਾਲ ਮਾਨ ਸਨਮਾਨ ਨੇ। ਦੀਪਾ ਜੀ ਹੁਣ ਅਗਲੀ ਕਾਰਵਾਈ ਆਪਾਂ ਜ਼ਰੂਰ ਕਰ ਦਈਏ। ਠੀਕ ਹੈ ਜੀ। ਮਲਸੀਆਂ ਤੇ ਕਾਲੇ ਸਿੰਘਾਂ ਦਾ ਮੈਚ ਹੋਵੇਗਾ, ਜਿਹੜੀ ਉਹਨਾਂ ਨੂੰ ਜਿੱਤੇਗੀ ਵਿਜੋੜਿਆਂ ਦੇ ਨਾਲ ਸੈਮੀਫਾਈਨਲ ਮੈਚ ਖੇਡੇਗੀ। ਇਹ ਟੀਮਾਂ ਨੋਟ ਕੀ ਕਰ ਲੈਣ ਦੋਨੋਂ, ਵਿਜੋੜਾ ਤੇ ਕਾਲਾ ਸਿੰਘਾਂ ਤੇ ਮਲਸੀਆਂ, ਇਹ ਮੈਦਾਨ ਦੇ ਦੋਨੋਂ ਟੀਮਾਂ ਪਹੁੰਚ ਜਾਣ। ਜਿਹੜੀ ਜਿੱਤੇਗੀ ਉਹ ਵਿਜੋੜਿਆਂ ਦੇ ਨਾਲ ਸੈਮੀਫਾਈਨਲ ਮੈਚ ਖੇਡੇਗੀ। ਇਹ ਸਾਡੀ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ। ਸ਼ਡਿਊਲ ਜਿਹੜਾ ਤਿਆਰ ਹੋ ਚੁੱਕਿਆ ਹੈ। ਕਾਲਾ ਸਿੰਘਾਂ ਤੇ ਮਲਸੀਆਂ ਦਾ ਮੈਚ ਹੋਵੇਗਾ ਕੁਆਟਰ ਫਾਈਨਲ। ਜਿਹੜੀ ਜਿੱਤੇਗੀ ਉਹ ਵਿਜੋੜਿਆਂ ਨਾਲ ਸੈਮੀ ਖੇਡੇਗੀ ਔਰ ਇਹ ਪਹਿਲਾ ਸੈਮੀ ਸ਼ੁਰੂ ਹੋਣ ਜਾ ਰਿਹਾ ਹੈ। ਹਾਂਜੀ ਬਿੱਟੂ ਬਿਹਾਰੀਪੁਰ ਜੀ, ਮਾਨ ਸਨਮਾਨ ਸੋ ਨਾਲ ਦੀ ਨਾਲ ਹੋ ਰਹੇ ਨੇ। ਸੋ ਠੀਕ ਹੈ ਜੀ। ਸੋ ਹੁਣ ਟੀਮਾਂ ਦੀ ਜਿਹੜੀ ਕਾਰਵਾਈ ਹੋਵੇਗੀ ਉਹ ਤੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਬਹੁਤ ਆਪਦਾ ਕੀਮਤੀ ਸਮਾਂ ਕੱਢ ਕੇ ਇਸ ਕਬੱਡੀ ਕੱਪ ਨੂੰ ਜੋ ਸਫਲਤਾ ਪ੍ਰਾਪਤ ਦੇ ਰੂਪ ਵਿੱਚ ਤਾਰ ਦਿੱਤਾ ਹੈ। ਸੋ ਮੈਂ ਆਏ ਹੋਏ ਪ੍ਰਬੰਧਕ ਸੱਜਣ ਦੇ ਕਬੱਡੀ ਖਿਡਾਰੀਆਂ ਨੂੰ ਥੋੜਾ ਕੁ ਸਮਾਂ ਹੋਰ ਬਾਕੀ, ਉਸ ਤੋਂ ਬਾਅਦ ਜਿਹੜੇ ਮੈਚ ਸਮਾਪਤ ਹੋ ਜਾਣਗੇ। ਸੋ ਆਪ ਇਸੇ ਤਰ੍ਹਾਂ ਪਿਆਰ ਦਾ ਆਨੰਦ ਮਾਣਾਂਗੇ ਖੇਡ ਕਬੱਡੀ ਨੂੰ। ਸੋ ਮੇਰੀ ਜ਼ਿੰਦਗੀ ਦੇ ਪਰਮ ਪਿਆਰੇ ਨੋਨੀ ਜੀ ਹੁਣ ਅਗਲੀ ਗੱਲ ਸਾਂਝੀ ਕਰਨਗੇ ਮੈਂ ਕਿਤੇ ਮੇਰੀ ਬੇਨਤੀ ਹੈ ਮਲਸੀਆਂ ਤੇ ਕਾਲੇ ਸਿੰਘਾਂ ਦੀਆਂ ਟੀਮਾਂ ਨੂੰ ਬਾਅਦ ਜਲ ਗਰਾਊਂਡ ਚ ਆ ਜਾਣਾ। ਮਲਸੀਆਂ ਤੇ ਕਾਲਾ ਸਿੰਘਾਂ ਮੈਚ ਸ਼ੁਰੂ ਕੀਤਾ ਜਾਵੇ ਕਿਉਂਕਿ ਦਰਸ਼ਕ ਵੀਰਾਂ ਨੇ ਵੀ ਘਰੋਂ ਘਰ ਹੀ ਜਾਣਾ ਹੈ। ਹਨੇਰਾ ਜਿਹੜਾ ਕਾਫੀ ਹੋ ਚੁੱਕਿਆ ਹੈ। ਸੋ ਮੇਰੀ ਬੇਨਤੀ ਹੈ ਮਲਸੀਆਂ ਤੇ ਕਾਲੇ ਸਿੰਘਾਂ ਦੀਆਂ ਟੀਮਾਂ ਨੂੰ ਕਿ ਗਰਾਊਂਡ ਵਿੱਚ ਆ ਜਾਓ। ਹੈਲੋ, ਇਹ ਤਾਂ ਸਾਡੇ ਵੀਰ ਫਿਰ ਤਾਂ ਟੀਮਾਂ ਉਹ ਮੇਰਾ ਵੀਰ ਕਬੱਡੀ ਦੇ ਗਰਾਊਂਡ ਦੇ ਵਿੱਚ ਆਵੇਗਾ। ਰਵਿੰਦਰ ਜਲਾਲ ਜੀ ਬਿੱਟੂ ਸਾਡਾ ਵੀਰ ਪਿਆਰੀਪੁਰ ਨੜੀ ਵੀਰ ਇੱਕ ਮਿੰਟ। ਵਿਜੋੜਾ ਦੀ ਟੀਮ ਜਿਹੜੀ ਮੈਚ ਹੁਣ ਖੇਡ ਕੇ ਹਟੀ ਹੈ। ਕਾਲੇ ਸਿੰਘਾਂ ਤੇ ਮਲਸੀਆਂ ਦਾ ਮੈਚ ਹੋਵੇਗਾ ਕੁਆਟਰ ਫਾਈਨਲ। ਜਿਹੜੀ ਜਿੱਤੇਗੀ ਵਿਜੋੜਿਆਂ ਨਾਲ ਸੈਮੀਫਾਈਨਲ ਮੈਚ ਖੇਡੇਗੀ। ਸੋ ਮਲਸੀਆਂ ਤੇ ਕਾਲੇ ਸਿੰਘਾਂ ਨੂੰ ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਬਾਅਦ ਜਲਦ ਆ ਜਾਣਾ। ਮਲਸੀਆਂ ਤੇ ਕਾਲਾ ਸਿੰਘਾਂ ਕੁਆਟਰ ਫਾਈਨਲ ਮੈਚ ਹੋਵੇਗਾ। ਜਿਹੜੀ ਜਿੱਤੇਗੀ ਬੱਗੇ ਵੀਰ ਉਹ ਵਿਜੋੜਿਆਂ ਨਾਲ ਸੈਮੀ ਖੇਡੇਗੀ। ਇਹ ਸ਼ਡਿਊਲ ਜਿਹੜਾ ਤਿਆਰ ਹੋ ਚੁੱਕਿਆ ਹੈ। ਲੈ ਵੀ ਬੋਲੇ ਵੀਰ ਕਰੋ ਟੀਮ ਤਿਆਰ। ਲਾਓ ਜਾਫਰਨ ਬੱਗੇ ਵੀਰ ਉਹਨਾਂ ਨੂੰ ਬੇਨਤੀ ਹੈ। ਇਧਰ ਵੱਡਾ ਮਾਨ ਮਨਜੀਤ ਬਲੇਰ ਜੀ ਜਿਹੜੇ ਪੈਸੇ ਇਧਰੋਂ ਅਨਾਉਂਸ ਕਰਨੇ ਤੁਸੀਂ। ਮੈਚ ਮੇਰੇ ਵੀਰੋ ਖੇਡ ਕਬੱਡੀ ਦਾ। ਹੈਲੋ ਬੱਗੇ ਵੀਰ ਇੱਕ ਮਿੰਟ ਗਰਾਊਂਡ ਤੇ ਚਾਹੀ। ਬੱਗਾ ਸਾਡਾ ਵੀਰ ਬੱਗਾ ਬਲੇਰ। ਹਾਂਜੀ ਬਿੱਟੂ ਬਿਹਾਰੀਪੁਰ ਜੀ ਗਰਾਊਂਡ ਤੇ ਚਾਹੋ। ਬੱਗਾ ਬਲੇਰ ਜੀ ਆਓ। ਜਿਹੜੇ ਖਿਡਾਰੀਆਂ ਦੇ ਮਾਨ ਸਨਮਾਨ ਦਿੱਤੇ ਜਾਣਗੇ ਪੈਸਿਆਂ ਦੇ ਨਾਲ, ਉਹ ਸਾਡੇ ਕਬੱਡੀ ਟੀਮ ਦੇ ਖਿਡਾਰੀ ਜੋ ਦਰਸ਼ਕ ਵੀਰ ਪੈਸੇ ਦੇਣਗੇ ਉਹ ਆਪਣੇ ਆਪ ਬਿੱਟੂ ਬਾਈ ਜੀ ਹਾਸਲ ਕਰਨਗੇ ਜੀ। ਸੋ ਆਪਾਂ ਨਾਮ ਜ਼ਰੂਰ ਬੋਲਾਂਗੇ। ਜਿਹੜੇ ਪੈਸੇ ਆ ਉਹ ਸਿੱਧੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਕਿਉਂਕਿ ਕਿਸੇ ਟਾਈਮ ਮਿਸਟੇਕ ਹੁੰਦੀ ਆਪਾਂ ਇਸ ਗੱਲ ਤੋਂ ਥੋੜਾ ਹਟ ਕੇ ਕਰਾਂਗੇ। ਸੋ ਬੇਨਤੀ ਹੈ ਕਿ ਆਪਾਂ ਖਿਡਾਰੀ ਨੂੰ ਪੈਸੇ ਜਿਹੜੇ ਸਿੱਧੇ ਦੇਵਾਂਗੇ। ਹਾਂਜੀ ਪਿਰਤਾ ਜੀ ਆਓ ਖੇਡ ਮੈਦਾਨ ਵਿੱਚ। ਮੈਦਾਨ ਵਿੱਚ ਬਹੁਤ ਵਧੀਆ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਬਲੇਰ ਖਾਨਪੁਰ ਦੀ ਟੀਮ ਦੇ ਨਾਲ ਚਿੱਟੀ ਦਾ ਮੁਕਾਬਲਾ ਹੈ। ਬਹੁਤ ਤਗੜੇ ਮੈਚ ਦੀ ਸ਼ੁਰੂਆਤ ਜਿਹੜੀ ਹੈ ਖੇਡ ਮੈਦਾਨ ਕੀਤੀ ਜਾ ਰਹੀ ਹੈ ਔਰ ਦੂਸਰੇ ਪਾਸੇ ਟੀਮ ਜਿਹੜੀ ਹੈ ਮੈਚ ਮੇਰੇ ਵੀਰੋ ਖੇਡ ਕਬੱਡੀ ਦਾ ਚਿੱਟੀ ਤੇ ਬਲੇਰ ਖਾਨਪੁਰ ਦੇ ਵਿਚਕਾਰ ਖੇਡਿਆ ਜਾਣਾ ਹੈ। ਸਪਰੇ ਜਿਹੜੇ ਵੀਰ ਦੀ ਸਪਰੇ ਤੇ ਡਿਊਟੀ ਹੈ ਉਹ ਕਿਰਪਾ ਕਰਕੇ ਕਬੱਡੀ ਦੇ ਗਰਾਊਂਡ ਦੇ ਸਪਰੇ ਭੇਜ ਦਿੱਤੀ ਜਾਵੇ। ਲੈ ਚਾਚਾ ਕਿੰਨੇ ਨੰਬਰ ਹੈ ਇਸ ਮੈਚ ਦੇ ਇੱਕ ਵਾਰੀ ਇਸ਼ਾਰਾ ਕਰਦੇ। 20 ਨੰਬਰ ਹੋਣ ਮੈਚ ਦੇ। 20 ਨੰਬਰਾਂ ਦਾ ਮੈਚ ਹੋਏਗਾ। ਦੋਨੋਂ ਟੀਮਾਂ ਚੋਟੀ ਦੀਆਂ ਨੇ। ਇੱਕ ਪਾਸੇ ਪਿੰਡ ਦੀ ਟੀਮ ਹੈ, ਮੇਜ਼ਬਾਨ ਟੀਮ ਹੈ ਬਲੇਰ ਖਾਨਪੁਰ। ਧੰਨ ਧੰਨ ਬਾਬਾ ਲੱਖੋ ਜੀ ਸਪੋਰਟਸ ਕਲੱਬ ਦੇ ਵੱਡੇ ਬੈਨਰ ਦੇ ਹੇਠ ਟੀਮ ਖੇਡਦੀ ਹੈ। ਮਹਾਂਪੁਰਸ਼ਾਂ ਦਾ ਵੱਡਾ ਆਸ਼ੀਰਵਾਦ ਹੈ। ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਗੁਰਦੁਆਰਾ ਟਾਲੀ ਸਾਹਿਬ ਪਾਤਸ਼ਾਹੀ ਛੇਵੀਂ ਰੂਹਾਨੀ ਸ਼ਕਤੀ ਦੇ ਮਾਲਕ ਵੱਡਾ ਆਸ਼ੀਰਵਾਦ ਹੈ ਇਹਨਾਂ ਖਿਡਾਰੀਆਂ ਦੇ ਉੱਪਰ ਔਰ ਮਾਲਕ ਦੀ ਬਖਸ਼ਿਸ਼ ਹੈ।
ਬਈ ਵਧੀਆ ਟੀਮ ਜਿਹੜੀ ਖੇਡ ਰਹੀ ਹੈ। ਕਬੱਡੀ ਇਹ ਵਧੀਆ ਮੈਚ ਤੇ ਤੜਕੇ ਤੋਂ ਵੇਖਦੇ ਆ ਵੀ ਦਰਸ਼ਕ ਵੀ ਜਿਹੜੇ ਮੇਰੇ ਵੀਰੋ ਜੁੜੇ ਬੈਠੇ ਆ ਔਰ ਸਟੇਜ ਦੇ ਉੱਤੇ ਮਾਣਮੱਤੀਆਂ ਸ਼ਖਸੀਅਤਾਂ ਔਰ ਗੁਰਦੁਆਰਾ ਟਾਹਲੀ ਸਾਹਿਬ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਦਿਆਲ ਸਿੰਘ ਜੀ ਵੱਡੀ ਦੇਣ। ਇੱਕ ਵਾਰੀ ਤਾੜੀ ਮਾਰੋ ਮੇਰੇ ਵੀਰੋ ਹੈਪੀ ਬਲੇਰ ਖਾਨਪੁਰੀਆ। ਸਰਦਾਰ ਸੁਖਵਿੰਦਰ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ, ਮੈਂਬਰ ਪੰਚਾਇਤ ਤੇ ਪਿਤਾ ਨੇ ਔਰ ਕਬੱਡੀ ਦੇ ਵਿੱਚ ਹੈਪੀ ਦੀ ਬੱਲੇ ਬੱਲੇ ਅੱਜ ਤੇਂਦਰ ਨਿੱਜਰ ਹੁਣਾਂ ਵੱਲੋਂ 31000 ਦਾ ਮਾਣ ਹੋਇਆ ਹੈ। ਇਹ ਹੈ ਹੈਪੀ ਬਲੇਰ ਖਾਨਪੁਰੀਆ ਮਾਹਿਰ ਕਬੱਡੀ ਦਾ ਸੁਪਰ ਖਿਡਾਰੀ ਕਿ ਜਾ ਕੇ ਗਰਾਊਂਡ ਵਿੱਚ ਡੰਡ ਪੇਲਦਾ ਰੇਡ ਪਾਉਣ ਗਿਆ ਸੱਪ ਵਾਂਗ ਮੇਲਦਾ। ਉਹ ਕਿਸੇ ਜਾਫੀ ਦੇ ਹੱਥ ਆਵੇ ਨਾ ਬਾਅਦ ਚ ਹੀ ਮਾਰਦਾ ਉਡਾਰੀ ਗੱਭਰੂ ਮਾਂ ਕੋਲੋਂ ਖਾ ਸਾਨੇ ਚੂਰੀ ਦੇ। ਬੜੀਆ ਕਬੱਡੀ ਦਾ ਖਿਡਾਰੀ ਗੱਭਰੂ ਗੋਪਾ ਚਿੱਟੀ ਪਿੰਡ ਦਾ ਕਬੱਡੀ ਪਾ ਰਿਹਾ ਹੈ ਤੇ ਇੱਕ ਨਹੀਂ ਤੇ ਕਹਿੰਦੇ ਵੀ ਬਲੇਰ ਖਾਨਪੁਰ ਦਾ ਪਿਆਰਾ ਸੁੱਖੇ ਘੁਗਸ਼ੋਰ ਦਾ ਚਹੇਤਾ ਖਿਡਾਰੀ ਹੈ ਤੇ ਸੁੱਖਾ ਆ ਨੌਜਵਾਨ ਹੈ ਜਿਹਨੇ ਪਿਛਲੇ ਮੈਚ ਬੇਰੋਕ ਜਫੇ ਲਾਏ ਆ ਔਰ ਇਸ ਨੇ ਗੁੱਟ ਫੜ ਕੇ ਕੈਂਚੀ ਲਾਈ ਹੈ ਹੱਥਾਂ ਦੇ ਨਿਕਲ ਗਿਆ ਗੋਪਾ ਚਿੱਟੀ ਪਿੰਡ ਦਾ ਨੰਬਰ ਧਾਵੀ ਦੇ ਵਾਸਤੇ ਆ। ਇਹ ਹੈ ਮੇਰੇ ਵੀਰੋ ਗੋਪਾ ਅਗਲੀ ਕਬੱਡੀ ਖੇਡ ਗਰਾਊਂਡ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਵਾਸਤੇ ਗੁੱਗੂ ਦੇ ਨਾਂ ਦੇ ਨਾਲ ਜਾਣਿਆ ਜਾਣ ਵਾਲਾ ਗੱਭਰੂ। ਸਰੀਰ ਵੇਖੋ ਸਰੀਰ ਫਿੱਟ ਹੈ ਔਰ ਕੱਲਾ ਕੱਲਾ ਮਸਲ ਮੇਰੇ ਵੀਰੋ ਗੁੰਦਿਆ ਪਿਆ ਲੱਗਦਾ ਵੀ ਮਿਹਨਤ ਕੀਤੀ ਹੈ ਇਸ ਗੱਭਰੂ ਨੇ। ਇਸ ਵੇਲੇ ਕਿ ਕਬੱਡੀ ਪਾ ਰਿਹਾ ਹੈ ਉਧਰਲੇ ਪਾਸੇ ਸਰਨਾ ਟਰਾਈ ਕਰ ਰਿਹਾ ਹੈ ਇੱਕ ਡੱਗੋ ਰਮਾਣੇ ਪਿੰਡ ਦਾ ਪਰ ਪੁਆਇੰਟ ਇਸ ਵੇਲੇ ਗੱਗੂ ਆਪਣੀ ਟੀਮ ਦੇ ਵਾਸਤੇ ਜੋੜਦਾ ਆਇਆ। ਅਗਲੀ ਰੇਡ ਖੇਡ ਦੇ ਗਰਾਊਂਡ ਦੇ ਵਿੱਚ ਇਹ ਆ ਦਿਲਬਾਗ ਸਿੰਘ ਚਿੱਟੀ ਪਿੰਡ ਦਾ ਧਰਤੀ ਮਾਂ ਨੂੰ ਟੇਕ ਮੱਥਾ ਪਾਉਂਦਾ ਹੈ ਕਬੱਡੀ। ਚਾਰ ਜਾਫੀ ਨੇ ਉਧਰ ਤਿਆਰ ਬਰ ਤਿਆਰ ਹੈ ਚਾਰਾਂ ਦੇ ਵਿੱਚੋਂ ਕੌਣ ਡੱਕੂ ਤੀਰਥ ਹੈ ਬੋਲਾ ਵੱਡੇ ਬਦਲ ਦਾ ਖਿਡਾਰੀ ਹੈ ਤੇ ਨਾਲ ਕਹਿੰਦੇ ਵੀ ਸੁੱਖਾ ਤੇ ਪਿਆਰੇ ਦਾ ਵੱਡਾ ਨਾਮ ਹੈ। ਅੱਜ ਸੁੱਖਾ ਸੋਲ ਤੱਕ ਦਾ ਯੂਐਸਏ ਦੇ ਵਿੱਚੋਂ ਕਹਿੰਦਾ ਵੀ ਮੋਟਰਸਾਈਕਲ ਦਾ ਸੁੱਖੇ ਘੁੰਗਸ਼ੋਰ ਮਾਣ ਕਰਨਾ ਇਸ ਨਰਵਾਂ ਨੂੰ ਵਾ ਜੱਗਾ ਦੇਲ ਜੁਣਾ ਵੱਲੋਂ ਤੇ ਸੰਗਲ ਸੋਲ ਦੇ ਸਾਡੇ ਵੀ ਸੁੱਖੇ ਯੂਐਸਏ ਦੇ ਵੱਲੋਂ ਬਲੇਰ ਖਾਨਪੁਰ ਦੇ ਕਹਿੰਦੇ ਵੀ ਪਿਆਰੇ ਨੂੰ ਰਾਜਪੁਰ ਭਾਈਆਂ ਦੇ ਜੱਸੇ ਨੂੰ ਪੰਡਾਲ ਦੇ ਉਹਨਾਂ ਦੇ ਹਨੀ ਨੂੰ ਤੇ ਦੋ ਖਿਡਾਰੀ ਜਿਹੜਾ ਵੀ ਸੁੱਖਾ ਘੁੰਗਸ਼ੋਰੀਆ ਕਹਿ ਦੇਵੇਗਾ। 5 ਮੋਟਰਸਾਈਕਲ ਤੇ ਜਾਣੇ ਆ ਸੰਗਲ ਸੋਲ ਦੇ ਸਾਡੇ ਵੀ ਸੁੱਖੇ ਵੱਲੋਂ ਅਮਰੀਕਾ ਚ ਵਸਿਆ ਹੈ ਨਾ ਬਲੇਰ ਖਾਨਪੁਰੀਆ ਹੈਪੀ ਇਸ ਸਮੇਂ ਇੱਕ ਹੋਰ ਨੰਬਰ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੈ। ਲੱਖਾਂ ਦਾ ਪੁਆਇੰਟ ਨੰਬਰ ਬਲੇਰ ਖਾਨਪੁਰ ਤੰਤਨ ਬਾਬਾ ਲੱਖੋ ਜੀ ਸਪੋਰਟਸ ਕਲੱਬ ਦੇ ਵਾਸਤੇ। ਸਾਹਮਣੇ ਗੋਪੇ ਦੀ ਕਬੱਡੀ ਦੇ ਨਾਲ ਗੱਲ ਕਰੀਏ ਚਿੱਟੀ ਵਾਲੇ ਦੀ ਕਬੱਡੀ ਹੈ ਤੇ ਚਾਰ ਜਾਫੀ ਪੂਰੀ ਤਿਆਰੀ ਦੇ ਵਿੱਚ ਨੇ ਕਿ ਚਾਰ ਜਾਫੀਆਂ ਦੀ ਘੇਰੀ ਵਿੱਚ ਚਾਰੇ ਜਾਫੀ ਟਾਪ ਦੇ ਖਿਡਾਰੀਆਂ ਦੇ ਵਿੱਚ ਪਿਆਰੇ ਦਾ ਬਲੇਰ ਖਾਨਪੁਰ ਪਿੰਡ ਤੇ ਕਹਿੰਦੇ ਕੈਨੇਡਾ ਚ ਨਾਮ ਚੱਲਿਆ ਮੁੰਡੇ ਦਾ ਮਾਲਕ ਦੀ ਕਿਰਪਾ ਹੋਵੇਗੀ। ਲੋ ਭਾਜੀ ਪਹਿਲਾ ਮੈਚ ਅਗਲਾ ਮੈਚ ਬੋਲਦੇ ਭਾਜੀ। ਮਲਸੀਆਂ ਤੇ ਕਾਲੇ ਸਿੰਘਾਂ ਦਾ ਅਗਲਾ ਮੈਚ ਹੋਣਾ ਹੈ ਕੁਆਟਰ ਫਾਈਨਲ ਮੁਕਾਬਲਾ ਮਲਸੀਆਂ ਤੇ ਕਾਲਾ ਸਿੰਘਾਂ ਜਿਹੜੀ ਜਿੱਤੇਗੀ ਵਿਜੇਤਾ ਨਾਲ ਸੈਮੀਫਾਈਨਲ ਮੈਚ ਖੇਡੇਗੀ। ਇਹ ਪ੍ਰਬੰਧਕ ਵੀਰਾਂ ਵੱਲੋਂ ਜਾਣਕਾਰੀ ਮਿਲੀ ਹੈ। ਇਹ ਦਸਤਾਰ ਜਗੀਰ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ ਹੈ ਕਿ ਕਬੱਡੀ ਪਾਉਣ ਆਸਾਨ ਸੀ ਨਾ ਤਾਣ ਕੇ ਜੇ ਪੰਜੇ ਨਾਲ ਲਵਾਉਂਦਾ ਅੱਡੀਆਂ ਤੇ ਹੁੰਦਾ ਗੁਰੂ ਕਦੋਂ ਦੇਖ ਲਓ ਆ ਪੁੱਤ ਖੇਡਦਾ ਕਬੱਡੀਆਂ ਚੱਲ ਵੀ ਦਿਲਬਾਗ ਸਿਆ ਬਾਹਰ ਕਬੱਡੀ ਉਧਰ ਵੱਜੀ ਹੈ ਪੱਟ ਉੱਤੇ ਥਾਪੀ ਬੋਲਿਆ ਹੱਤਾਵਾ ਚਾਰ ਨੇ ਜਾਫੀ ਹੁਣ ਇਧਰ ਸੁੱਖਾ ਨੜਵਨ ਟਰਾਈ ਕੋਈ ਸੌਣ ਵਾਲੇ ਖਾਰੀ ਮੈਚ ਵੀ ਲਗਭਗ 3-4 ਹੀ ਬਾਕੀ ਹੈ ਜੇ ਮੁੱਕ ਗਈਆਂ ਤੇ ਨਵੀਆਂ ਲੈ ਆਓ ਕਿਉਂਕਿ ਲਾਈਵ ਜਿਹੜੇ ਸਾਡੇ ਵੀਰ ਬਾਹਰੋਂ ਦੇਖ ਰਹੇ ਨੇ ਸਵਾਦ ਨਹੀਂ ਆ ਰਿਹਾ। ਇਧਰ ਕਬੱਡੀ ਹੈਪੀ ਦੀ ਫਿਰ ਪੈਂਦੀ ਹੋਈ ਮਸ਼ਹੂਰ ਕਬੱਡੀ ਦਾ ਧਾਵੀ ਨੌਜਵਾਨ ਅੱਜ ਤੇਂਦਰ ਨਿੱਜਲ ਹੋਣਾ ਨੇ 31000 ਦਾ ਮਾਣ ਸਨਮਾਨ ਦਿੱਤਾ ਤੇ ਗੁਰਵਿੰਦਰ ਸਿੰਘ ਚਿੱਟੀ ਪਿੰਡ ਦਾ ਸਿੱਖੀ ਦਾ ਮਾਣ ਹੈ ਪਰ ਨਹੀਂ ਰੁਕਿਆ ਕਿ ਰੋਕਿਆ ਕਿੱਥੇ ਰੁਕਦੀਆਂ ਚਨਾਬਦੀਆਂ ਕਿ ਜੋਸ਼ ਅਣਖਾਂ ਭਰੀਆਂ ਹੋਈਆਂ ਜਵਾਨੀਆਂ ਹੈ ਪੰਜਾਬ ਦੀਆਂ ਰੰਗਲੇ ਪੰਜਾਬ ਦੀ ਇਹ ਰੰਗਲੀ ਜਵਾਨੀ ਪਰਦੀ ਹੈ ਮੈਦਾਨ ਦੇ ਵਿੱਚ ਸਾਹਮਣੇ ਚਿੱਟੀ ਵਾਲੇ ਗੋਪੇ ਦੀ ਕਬੱਡੀ ਤੇ ਕਾਂਡ ਡੱਕੂ ਇਸ ਨਰਵਾ ਨੂੰ ਲਾ ਬਲੇਰ ਖਾਨਪੁਰ ਵਾਲੇ ਪਿਆਰੇ ਹੋਣਾ ਦੀ ਚੈਨ ਹੈ ਬੋਲੇ ਹੋਣਾ ਦੀ ਚੈਨ ਹੈ। ਉਧਰਲੇ ਪਾਸੇ ਵੇਖੋ ਮੇਰੇ ਵੀਰੋ ਚਾਰ ਜਾਫੀ ਇਸੇ ਤਿਆਰ ਲਓ ਸੁੱਖਾ ਇਸ ਵੇਲੇ ਕਰਦਾ ਆ ਦੋ ਹੱਥ ਤੇ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੈ। ਸਾਡੇ ਵੀ ਸੋਨੂ ਤੇ ਸ਼ਰਨੇ ਵੱਲੋਂ ਲੈ ਵੀ ਹੈਪੀ ਤੇਰੇ ਵਾਸਤੇ 500 ਰੁਪਇਆ ਬੁਝਿਆ ਇੱਕ ਵੀਰ ਹੈਪੀ ਨੂੰ 500 ਰੁਪਇਆ ਸੋਨੂ ਤੇ ਸ਼ਰਨੇ ਵੀਰ ਵੱਲੋਂ
ਪੰਡਤ ਜੀਵਨ ਕੁਮਾਰ ਜੀ ਤੁਸੀਂ ਪਾਉਂਦਾ ਕਰਿਓ। ਇੱਕ ਵੀਰ ਨੇ ਪਿਆਰੇ ਦੇ ਵਾਸਤੇ ਗੁਪਤ 50 ਦਾ ਮਾਣ ਭੇਜਿਆ ਹੈ। ਲੈ ਇਸ ਵੇਲੇ ਗੱਗੂ ਦੀ ਕਬੱਡੀ ਮੇਰੇ ਵੀਰੋ, ਉਧਰਲੇ ਪਾਸੇ ਮੁਕਾਬਲਾ ਜਾਫੀ ਦੇ ਨਾਲ ਹੈ। ਬਾਓ ਗੱਭਰੂਆ ਇਸ ਵੇਲੇ ਕਮਾਲ ਹੁੰਦੀ ਹੈ। ਲੈ ਵੀ ਇੱਕ ਵਾਰੀ ਤਾੜੀ ਇਹ ਜੱਗਾ ਨਦਵਨ ਜੱਗਾ ਮੇਰੇ ਵੀਰੋ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਕਬੱਡੀ ਖੇਡਦਾ ਬਾਓ ਗੱਭਰੂਆ। ਇਹ ਹੈ ਖੇਡ ਕਬੱਡੀ। ਲਓ ਦਿਲਬਾਗ ਸਿੰਘ ਅਗਲੀ ਰੇਡ ਪਾਉਣ ਦੇ ਵਾਸਤੇ ਮੇਰੇ ਵੀਰੋ ਵਾਧਾ ਹੋਇਆ ਕਿ 3 ਕਬੱਡੀ ਕੱਪ ਜਿੱਤ ਲਏ, 2 ਕਬੱਡੀ ਕੱਪ ਜਿੱਤ ਲਏ ਕਿ 2 ਕ੍ਰਿਕਟ ਕੱਪ ਜਿੱਤ ਲਏ ਧੋਨੀ ਨੇ, 2 ਵਰਲਡ ਕਬੱਡੀ ਕੱਪ ਜਿੱਤ ਲਏ ਸੁਖਵੀਰ ਨੇ। ਉਹਨਾਂ ਕੋਲੇ ਰੰਗ ਬਰੰਗੀਆਂ ਵਰਦੀਆਂ, ਇਹਨਾਂ ਜੋ ਕੋਲੇ ਲੋਹੇ ਦੇ ਸਰੀਰ ਨੇ। ਸਿੰਦਾ ਮਲਾਉਦ ਵਾਲਾ ਆਖੇ ਕਿ ਮਾਂ ਖੇਡ ਕਬੱਡੀ ਨੂੰ ਛੱਡ ਕੇ ਹੋਰਾਂ ਉੱਤੇ ਮਰਦੀ ਐ, ਤੇਰਾ ਯਾਰ ਪ੍ਰੇਲ ਕਬੱਡੀ ਦਾ ਤੇ ਅਰਦਾਸਾਂ ਵਿਰਾਟ ਕੋਹਲੀ ਲਈ ਕਰਦੀ ਐ। ਇਸ ਵੇਲੇ ਮੇਰੇ ਵੀਰੋ ਦਲਵੀਰ ਪਾਰੇਡ ਪਾੜ ਦਾ ਵਾਅਦਾ ਕਰਦਾ ਆ। ਸਾਹਮਣੇ ਸੁਖਵਿੰਦਰ ਸਿੰਘ ਦਾ ਪੁੱਤਰ ਕਬੱਡੀ ਪਾ ਰਹੇ ਹੈਪੀ ਬਲੇਰ ਖਾਨਪੁਰੀਆ, ਐਨ ਗੁੰਦਬੇ ਦੇ ਸਰੀਰ ਦਾ ਮਾਲਕ ਹੈ। ਪੰਜਾਬ ਦੇ ਕਬੱਡੀ ਕੱਪਾਂ 'ਚ ਵੱਡਾ ਨਾਮ ਨੌਜਵਾਨ ਦਾ ਚੱਲਦਾ ਹੈ। ਪਾਉਂਦਾ ਹੈ ਕਬੱਡੀ ਕਿ ਪਾਉਂਦਾ ਹੈ ਕਬੱਡੀਆਂ ਬਲੇਰਾਂ ਵਾਲਾ ਹੈਪੀ ਔਰ ਵਿਸ਼ ਕੇ ਦੇਖਦੇ ਆ ਕੀ ਦੇ ਵਿੱਚ ਦਮ ਮਿੱਤਰੋ ਕੌਣ ਜਾਊ ਜਿੱਤ ਕੇ। ਪਾਉਂਦਾ ਹੈ ਕਬੱਡੀਆਂ ਬਲੇਰਾਂ ਵਾਲਾ ਹੈਪੀ ਔਰ ਵਿਸ਼ ਕੇ ਦੇਖਦੇ ਆ ਕੀ ਦੇ ਵਿੱਚ ਦਮ ਮਿੱਤਰੋ ਤੇ ਕੌਣ ਜਾਊ ਜਿੱਤ ਕੇ, ਕੌਣ ਜਿੱਤ ਕੇ ਜਾਵੇਗਾ। ਸਮੇਂ ਦੀ ਹੋਣੀ ਹੈ ਵੀ ਕਿਹੜਾ ਨੌਜਵਾਨ ਜਿੱਤ ਕੇ ਜਾਂਦਾ ਹੈ। ਦਰਸ਼ਕਾਂ ਦਾ ਗੱਲ ਖੇਡ ਕਬੱਡੀ ਦੀ ਹੈ। ਆਹ ਸਟੇਜ ਦੇ ਉੱਤੇ ਬੈਠੀਆਂ ਹੋਈਆਂ ਮਾਣਮੱਤੀਆਂ ਸ਼ਖਸੀਅਤਾਂ, ਗੱਲ ਸਮੇਂ ਦੀ ਵੀ ਸੋਨਾ ਰੰਗਾ ਕੱਪ ਮੇਰੇ ਵੀਰੋ ਕਿਹੜਾ ਜਿੱਤਦਾ ਹੈ। ਉਧਰਲੇ ਪਾਸੇ ਵੇਖੋ ਸੁਖਾ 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 ਏ ਵਾਹ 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 ਓਏ ਨੌਜਵਾਨਾ, ਇਹ ਖੇਡ ਕਬੱਡੀ ਫੜਿਆ ਗੁੱਟ ਵੱਜ ਗਈ ਕੈਂਚੀ ਬੱਲੇ ਬੱਲੇ ਵਾਲੇ ਤਾੜੀ ਮਾਰੇ ਮੁੰਡੇ ਦੇ ਵਾਸਤੇ, ਤਾੜੀ ਮਾਰ ਦਿਓ ਨੌਜਵਾਨਾ, ਇੱਕ ਤਾੜੀ ਮਾਰੋ ਸੁੱਖੇ ਦੇ ਨਾਲੇ ਤੇ ਤੁਹਾਡੀ ਠੰਡ ਲੱਥ ਜਾਵੇਗੀ ਤੇ ਮੁੰਡੇ ਦਾ ਹੌਸਲਾ ਵਧੇਗਾ। ਇਹ ਤਾੜੀ ਜਿਹੜੀ ਆ ਖਿਡਾਰੀ ਲਈ ਹੱਲਾਸ਼ੇਰੀ ਹੈ। ਆਪਾਂ ਹੱਲਾਸ਼ੇਰੀ ਦੇਣੀ ਹੈ ਸੁੱਖੇ ਦੇ ਵਾਸਤੇ। ਬਾਤ ਦੇ ਦਫਾ ਲਾ ਕੇ ਬਲੇਰ ਖਾਨਪੁਰੀਏ ਕਹਿੰਦੇ ਵੀ ਜਗੀਰ ਸਿੰਘ ਨੂੰ ਮਾਣ ਹੈ ਪੁੱਤਰ ਦੇ ਤੇ। ਆ ਗੱਗੂ ਅਗਲੀ ਕਬੱਡੀ ਪਾ ਰਿਹਾ ਪੰਜਾਬ ਦੇ ਖੇਡ ਮੇਲੇ ਦਾ, ਇਹ ਵੀ ਸੁਪਰ ਖਿਡਾਰੀ ਹੈ। ਤੇ ਦੂਸਰੇ ਪਾਸੇ ਇਹ ਆ ਜੱਗਾ ਉੱਚੇ ਲੰਮੇ ਕੱਦ ਦਾ ਵੱਡਾ ਫਾਇਦਾ ਲੈਂਦਾ ਨੌਜਵਾਨ, ਗਿੱਟਾ ਚੱਕਣ ਦਾ ਯਤਨ ਕੀਤਾ ਪਰ ਹਰ ਵਾਰ ਸਫਲਤਾ ਨਹੀਂ ਮਿਲਦੀ। ਨੰਬਰ ਧਾਵੀ ਦੇ ਵਾਸਤੇ ਹੈ। ਗੱਗੂ ਮੇਰੇ ਵੀਰੋ ਪਾਰੇਡ ਤੇ ਪਾੜ ਦਾ ਵਾਅਦਾ ਕਰ ਗਏ ਹੈ। ਦਿਲਬਾਗ ਸਿੰਘ ਦੀ ਅਗਲੀ ਕਬੱਡੀ ਕਬੱਡੀ ਖੇਡੀ ਨਹੀਂ ਜਾਂਦੀ, ਖਾ ਕੇ 버ਗਰ ਤੇ ਪੀਜੇ, ਮੋੜਾਂ ਤੇ ਖੜਿਆਂ ਦੇ ਲੱਗਦੇ ਨਹੀਂ ਪੀਜੇ। ਕਬੱਡੀ ਵਿੱਚ ਪੈਂਦਾ ਯਾਰੋ ਸਾਥ ਬਣਨਾ, ਨਾ ਸੁੱਖਾ ਪੈਂਦਾ ਕਿਸੇ ਗੁਰੂ ਕੋਚ ਦਾ ਪੱਲਾ ਫੜਨਾ। ਫਿਰ ਤੇ ਕੁਠਾਲੇ ਵਾਲਿਆ ਹੁੰਦੀ ਗੱਲ ਵੱਡੀ, ਦਰਸ਼ਕ ਜੀ ਨੂੰ ਚਾਹੁੰਦੇ ਯਾਰੋ ਖੇਡ ਹੈ ਕਬੱਡੀ, ਦਰਸ਼ਕ ਜੀ ਨੂੰ ਚਾਹੁੰਦੇ ਖੇਡ ਹੈ ਕਬੱਡੀ। ਕਾਲੇ ਸਿੰਘਾਂ ਦੀ ਟੀਮ ਤੇ ਮਲਸੀਆਂ ਬਹੁਤ ਜਲਦ ਤਿਆਰ ਹੋ ਕੇ ਮੈਦਾਨ ਦੇ ਲਾਗੇ ਪੁੱਜਣ। ਇਧਰ ਹੈਪੀ ਪਲੇਅਰ ਖਾਨਪੁਰੀਆ ਪਾਉਂਦਾ ਹੈ ਕਬੱਡੀ ਕਿ ਪੱਟਾਂ ਵਿੱਚ ਜਾਨ ਹੋਵੇ, ਡਾਲਿਆਂ ਤੇ ਮਾਣ ਹੋਵੇ, ਛਾਤੀ ਵਿੱਚ ਦਿਲ ਕਹਿੰਦੇ ਸ਼ੇਰ ਤੋਂ ਮਹਾਨ ਹੋਵੇ, ਜਾਵੇ ਚੁੰਡੀ ਨਾ ਸਰੀਰ ਉੱਤੇ ਵੱਡੀ ਮਿੱਤਰੋ। ਫਿਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ, ਫਿਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ। ਕਬੱਡੀ ਬੜੀ ਔਖੀ ਖੇਡਣੀ ਹੈ। ਤਾਂ ਉਧਰਲੇ ਪਾਸੇ ਵੇਖ ਲੈ ਵੀ ਚੀਮੇ ਵਾਲਿਆ, ਇਹ ਸਰਨਾ ਨੌਜਵਾਨ ਹੈ ਪਰ ਪੁਆਇੰਟ ਇਸ ਵੇਲੇ ਰੇਡਰ ਦੇ ਵਾਸਤੇ ਜੁੜਦਾ ਆ। ਕਾਲਾ ਸਿੰਘ ਤੇ ਮਲਸੀਆਂ ਬਹੁਤ ਜਲਦ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣ ਕਿਉਂਕਿ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ, ਕਾਫੀ ਸਮਾਂ ਹੋ ਚੁੱਕਿਆ ਹੈ। ਪੈਂਦੀ ਹੋਈ ਕਬੱਡੀ ਇਸ ਵੇਲੇ ਗੋਪੇ ਨਾਰਵਾਨ ਦੀ ਚਿੱਟੀ ਦੀ ਟੀਮ ਦੇ ਵੱਲੋਂ ਤੇ ਬਲੇਰ ਖਾਨਪੁਰੀਆ ਪਿਆਰਾ ਫਿਰ ਮੋਟਾ ਪੱਟ ਖਿੱਚਣ ਦਾ ਯਤਨ ਕਰਦਾ ਹੈ। ਇਸ ਵੇ ਕੀਤੀ ਹੋਵਤ ਕੇ ਟਰਾਈ ਮੋਰੇ ਹੋ ਕੇ ਡੱਕਣ ਦਾ ਯਤਨ ਹੈ। ਪਿੱਛੇ ਵਾਲੇ ਸ਼ੀਰੇ ਵਾਂਗ ਧਾਣਾ ਮਾਰਦਾ, ਹੁਣ ਜਲਾਲ ਦੇ ਕਹਿੰਦੇ ਵੀ ਪਾਲੇ ਵਾਂਗ ਚੱਪਟ ਮਾਰੀ ਆ ਤੇ ਪੰਡਾਲ ਦੇ ਨੇ ਵਾਂਗ ਸੁਖੇ ਦਾ ਯੋਗ ਹੈ ਪਰ ਸਫਲਤਾ ਧਾਵੀ ਦੇ ਵਾਸਤੇ। ਇਹ ਹੈ ਪਿਆਰਾ ਮੇਰੇ ਵੀਰੋ ਪਰ ਪੁਆਇੰਟ ਰੇਡਰ ਦੇ ਵਾਸਤੇ ਜੁੜ ਗਏ ਹੈ। ਆ ਵੀ ਗੱਗੂ ਪਾ ਕਬੱਡੀ ਨਾ ਜਾਣਾ, ਜਗੀਰ ਸਿੰਘ ਦਾ ਪੁੱਤ ਅਗਲੀ ਰੇਡ ਪਾਉਂਦਾ ਹੋਇਆ ਖੇਡ ਦੇ ਗਰਾਊਂਡ ਦੇ ਵਿੱਚ ਵਧੀਆ ਕਬੱਡੀ ਪਾਉਣ ਦੇ ਲਈ। ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਾ, ਗੁਰੂ ਵੀ ਨਾ ਜੋਧਿਆ ਗਿਆਨ ਹੁੰਦਾ ਨਾ। ਅੱਜ ਨਾ ਬਣੇ ਤੇ ਕਿਤੇ ਕੱਲ ਨਾ ਬਣੇ, ਦਾਪੇ ਸਿੱਖੇ ਬਿਨਾਂ ਗੱਲ ਨਾ ਬਣੇ, ਦਾਪੇ ਤੋਂ ਬਿਨਾਂ ਗੱਲ ਨਹੀਂ ਬਣਦੀ। ਆਓ ਜਾਂਦਾ ਨੌਜਵਾਨ ਗੱਗੂ ਮੇਰੇ ਵੀਰੋ ਪਾੜ ਦਾ ਵਾਅਦਾ ਕਰਦਾ ਹੋਇਆ। ਇਧਰ ਦਿਲਬਾਗ ਸਿੰਘ ਅਗਲੀ ਕਬੱਡੀ ਪਾਉਣ ਦੇ ਵਾਸਤੇ ਚਿੱਟੀ ਦੀ ਟੀਮ ਦੇ ਵੱਲੋਂ ਵਧਿਆ ਹੈ ਨੌਜਵਾਨ ਕਿ ਕਰ ਮਿਹਨਤਾਂ ਜਿਸੇ ਕਮਾਨ ਗੱਭਰੂ ਕਿਉਂਕਿ ਜੋਰ ਵਕੇਂਦਾ ਨਹੀਂ ਦੋਸਤੋ ਵਿੱਚ ਮੰਡੀ ਪੀਪੀ ਦਰੜ ਕੇ ਬੈਠ ਕੇ ਡੰਡ ਲਾਉਂਦੇ। ਗਰਮੀ ਹਾਰ ਜੀ ਹੋਵੇ ਜਾਂ ਹੋਵੇ ਪੋ ਠੰਡੀ, ਰੱਬ ਦੀ ਮਿਹਰ ਮਾਪਿਆਂ ਦੀ ਦੇਣ ਸਦਕਾ ਆਪਣੇ ਆਪ ਨੂੰ ਸਦਾ ਜਾਨ ਚੰਡੀ। ਛੇਲੇ ਕਮਾਨ ਉਸਤਾਦਾਂ ਦੇ ਕੋਲ ਜਾ ਕੇ ਬਿਣਗ ਤਾਂ ਜਾ ਕੇ ਹੁੰਦੀ ਮੈਦਾਨਾਂ ਵਿੱਚ ਚੰਡੀ। ਇਹ ਗੱਲ ਵੱਡੀ ਮੇਰੇ ਵੀਰੋ, ਮੈਦਾਨਾਂ ਦੇ ਵਿੱਚ ਕਬੱਡੀ ਖੇਡੀ ਜਾਂਦੀ ਹੈ। ਲੈ ਇਸ ਵੇਲੇ ਅਗਲੀ ਕਬੱਡੀ ਹੈਪੀ ਨੌਜਵਾਨ ਸੁਖਵਿੰਦਰ ਸਿੰਘ
ਪੰਚ ਦਾ ਪੁੱਤ ਅਗਲੀ ਰੇਡ ਪਾਉਂਦਾ ਹੋਇਆ ਕਹਿੰਦੇ ਤੇਜਿੰਦਰ ਸਿੰਘ ਨਿੱਜਰ ਨੇ 31000 ਰੁਪਇਆ ਅੱਗੇ ਦਾ ਕਹਿੰਦੇ 골ਡ ਰਿੰਗ ਦੇ ਨਾਲ ਤੇ ਬੋਲੇ ਦਾ ਮੇਰੇ ਵੀਰੋ ਮੋਟਰਸਾਈਕਲ ਦੇ ਨਾਲ ਮਾਣ ਹੋਇਆ। ਇਸ ਵੇਲੇ ਪਈ ਕਬੱਡੀ 300point.com ਦੇ ਜ਼ਰੀਏ ਪੂਰੀ ਦੁਨੀਆ ਜੁੜੀ ਹੋਈ ਹੈ। ਲਾ ਪੁਆਇੰਟ ਇਸ ਵੇਲੇ ਰੇਡਰ ਆਪਣੀ ਟੀਮ ਦੇ ਬਾਤ ਤੇ ਜੋੜਦਾ ਆ। ਚੱਲ ਵੀ ਚਿੱਟੀ ਵਾਲੇ ਪਾ ਕਬੱਡੀ ਨਾ ਗੋਪਾ ਕਹਿੰਦਾ ਵੀ ਸਾਹਮਣੇ ਆਓ ਨਨਵਨੋ ਉਹ ਤੇ ਬੋਲਾ ਹੱਲਾ ਸ਼ੇਰੀ ਦੇ ਰਿਹਾ ਨਾਲ ਕਹਿੰਦੇ ਵੀ ਤੀਰਥ ਹੈ ਨਾਲ ਸੁੱਖਾ ਤੇ ਪਿਆਰੇ ਦੀ ਖੇਡ ਤੱਕਣ ਦੇ ਵਾਸਤੇ ਕੁਕਸ਼ੇਰ ਦਾ ਕਹਿੰਦੇ ਵੀ ਸੁੱਖਾ ਬਾਬਾ ਵੀ ਪੁੱਜਿਆ ਔਰ ਵੱਡਾ ਮਾਣ ਨਨਵਨੋ ਨਾ ਪਿਆਰਾ ਬਲੇਰ ਖਾਨਪੁਰੀਆ ਬਾਤ ਤੋੜੇ ਦਫਾ ਲਾ ਕੇ ਤਾੜੀ ਮਾਰਦੇ ਪਿਆਰੇ ਦੇ ਵਾਸਤੇ ਕੋਈ ਜ਼ੋਰਦਾਰ। ਅੱਜ ਜਿੰਨੇ ਵੀ ਜਫੇ ਲਾਏ ਤੇ ਪਿਆਰੇ ਨੇ ਬੱਲੇ ਬੱਲੇ ਕਰਾਈ ਹੈ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ। ਅਗਲਾ ਜਿਹੜਾ ਮੈਚ ਮਲਸੀਆਂ ਤੇ ਬਜੋਲਾ ਦੋਨੋਂ ਟੀਮਾਂ ਡਾਕਟਰ ਥਿੰਦ ਜੀ ਹੈਪੀ ਨੂੰ 100 ਰੁਪਏ ਦੇ ਮਾਣ ਹੈ। ਇਹ ਤਾਂ ਦੁੱਗੂ ਦੀ ਕਬੱਡੀ ਆ ਮੈਦਾਨ ਪੈਂਦੀ ਹੋਈ ਕਿ ਪੱਟਾ 'ਚ ਹੋਵੇ ਗਰਮੀ ਹੋਵੇ ਡਾਲਿਆਂ ਤੇ ਗੱਟ ਤਾਂ ਹੀ ਖੇਡ ਮੈਦਾਨ ਅੰਦਰ ਤਰ ਹੁੰਦੀ ਹੈ ਲੱਤ ਉਹਨੇ ਕੀ ਰੇਡਾ ਪਾਉਣੀਆਂ ਜਿਹੜਾ ਸਕਦਾ ਨਹੀਂ ਉਹ ਨੱਠ ਤੇ ਜਿਨ੍ਹਾਂ ਦੀਆਂ ਪਕੜਾ ਡਾਡੀਆਂ ਉਹ ਕੈਂਚੀ ਸਕਦੇ ਕਸ ਤੇ ਆਖਰੋਂ ਕਿਸਮਤਾਂ ਵਾਲੜੇ ਆ ਜਿੱਤਣ ਕਬੱਡੀ ਦੇ ਕੱਪ। ਇੱਕ ਕਬੱਡੀ ਦਾ ਕੱਪ ਕਾਰ ਜਿੱਤੂ ਬੇਰ ਖਾਨਪੁਰ ਦੀ ਧਰਤੀ ਜਿੱਥੇ ਧੰਨ ਬਾਬਾ ਲੱਖੋ ਜੀ ਸਪੋਰਟਸ ਕਲੱਬ ਦੇ ਵੱਡੇ ਬੈਨਰ ਦੇ ਹੇਠ ਇਹ ਲੱਗੀਆਂ ਹੋਈਆਂ ਰੌਣਕਾਂ ਸੰਤ ਬਾਬਾ ਖਿਆਲੀ ਦਾਸ ਜੀ ਤੇ ਸੰਤ ਬਾਬਾ ਮਿਲਖਾ ਸਿੰਘ ਜੀ ਦੀ ਪਵਿੱਤਰ ਯਾਦ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਹੁਣਾਂ ਦੀ ਯੋਗ ਅਗਵਾਈ ਦੇ ਹੇਠ ਇਹ ਮਾਂ ਖੇਡ ਕਬੱਡੀ ਦਾ 6ਵਾਂ ਚੱਲਦਾ ਹੈ ਕਬੱਡੀ ਦਾ ਮਹਾਕੁੰਭ। ਹਾਰ ਜੀ ਦੇ ਕਹਿੰਦੇ ਬੜੇ ਤਕੜੇ ਮੈਚ ਖੇਡੇ ਗਏ ਮੇਰੇ ਵੀਰੋ। ਸ਼੍ਰੀਮਾਨ ਸੰਤ ਬਾਬਾ ਤਿਆਗ ਸਿੰਘ ਜੀ ਬੈਠੇ ਆਨੰਦ ਮਾਣਦੇ ਆ। ਖੇਡ ਕਬੱਡੀ ਦੀ ਇੱਕ ਵੱਡੀ ਗੱਲ ਹੈ। ਲਓ ਸਾਹਮਣੇ ਵੇਖੋ ਹੈਪੀ ਇਸ ਵੇਲੇ ਸਰੀਰ ਫਿੱਟ ਹੈ ਭਾਈ ਹੋਈ ਕਬੱਡੀ ਹੈ ਉਧਰਲੇ ਪਾਸੇ ਟਰਾਈ ਤਾਂ ਕੀਤੀ ਹੈ ਪਰ ਪਾਣ ਮੇਰੇ ਵੀਰੋ ਹੈਪੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਕਾਲਾ ਸਿੰਘਾਂ ਤੇ ਮਲਸੀਆਂ ਪਾ ਕਬੱਡੀ ਗੱਭਰੂ ਕਾਲਾ ਸਿੰਘਾਂ ਤੇ ਮਲਸੀਆਂ ਅਗਲੇ ਮੈਚ ਦੇ ਵਾਸਤੇ ਤਿਆਰ ਹੋ ਕੇ ਗਰਾਊਂਡ ਦੇ ਲਾਗੇ ਆ ਜਾਣਾ। ਕਾਲਾ ਸਿੰਘਾਂ ਤੇ ਮਲਸੀਆਂ ਜਿਹੜੀ ਜਿੱਤੇਗੀ ਉਹ ਵਿਜੋੜਿਆਂ ਨਾਲ ਸੈਮੀ ਖੇਡੇਗੀ ਕੁਆਟਰ ਫਾਈਨਲ ਹੋਵੇਗਾ। ਕਾਲਾ ਸਿੰਘਾਂ ਤੇ ਮਲਸੀਆਂ ਕਾਲਾ ਸਿੰਘਾਂ ਤੇ ਮਲਸੀਆਂ ਲਓ ਵੇਖੋ ਸਾਹਮਣੇ ਪਾਣ ਮੇਰੇ ਵੀਰੋ। ਜੋੜਾ ਤੇ ਮਲਸੀਆਂ ਦਾ ਮੈਚ ਹੋਵੇਗਾ। ਇਹ ਸ਼ਡਿਊਲ ਹੁਣ ਫਿਰ ਤਿਆਰ ਹੋ ਗਿਆ ਇਹ ਥੋੜਾ ਚੇਂਜ ਹੋ ਗਿਆ। ਵਿਜੋੜਾ ਤੇ ਮਲਸੀਆਂ ਦਾ ਮੈਚ ਹੋਵੇਗਾ ਜਿਹੜੀ ਜਿੱਤੇਗੀ ਉਹ ਕਾਲੇ ਸਿੰਘਾਂ ਨਾਲ ਸੈਮੀ ਖੇਡੇਗੀ। ਉਧਰੋਂ ਕਹਿੰਦੇ ਮੇਰੇ ਵੀਰੋ ਫਾਦਰ ਨੇ ਪੁੱਤ ਦਾ ਮਾਣ ਕੀਤਾ 1000 ਦੇ ਨਾਲ। ਸੁਖਵਿੰਦਰ ਸਿੰਘ ਜੀ ਪੰਜ ਸਾਹਿਬ ਆਪਣੇ ਬੇਟੇ ਦੇ ਵਾਸਤੇ 1000। ਮੇਰੀ ਬੇਨਤੀ ਹੈ ਵਿਜੋੜਿਆਂ ਦੀ ਟੀਮ ਨੂੰ 1 ਮਿੰਟ ਚ ਗਰਾਊਂਡ ਦੇ ਲਾਗੇ ਆ ਜਾਓ। ਵਿਜੋੜਿਆਂ ਦੀ ਟੀਮ ਕਿਉਂਕਿ ਮਲਸੀਆਂ ਦੀ ਟੀਮ ਬਿਲਕੁਲ ਗਰਾਊਂਡ ਦੇ ਲਾਗੇ ਤਿਆਰ ਹੈ। ਵਿਜੋੜਿਆਂ ਦੀ ਟੀਮ ਨੂੰ ਬੇਨਤੀ ਹੈ ਵੀ ਆਓ ਗਰਾਊਂਡ ਦੇ ਵਿੱਚ ਵਿਜੋੜਾ ਤੇ ਮਲਸੀਆਂ ਦਾ ਕੁਆਟਰ ਫਾਈਨਲ ਹੋਣਾ ਹੈ। ਜਿਹੜੀ ਜਿੱਤੇਗੀ ਉਹ ਬਾਬਾ ਕਾਨਦਾਸ ਕਬੱਡੀ ਕਲੱਬ ਕਾਲੇ ਸਿੰਘਾਂ ਦੇ ਨਾਲ ਸੈਮੀ ਮੈਚ ਖੇਡੇਗੀ। ਵਾਹ ਜੀ ਵਾਹ ਬੜੇ ਪਿਆਰਾ ਬਲੇਰ ਖਾਨਪੁਰੀਆ ਫਿਰ ਡੱਕਣ ਦਾ ਯਤਨ ਕਰ ਰਿਹਾ ਹੈ ਪਰ ਸਫਲਤਾ ਧਾਵੀ ਦੇ ਵਾਸਤੇ ਹੈ। ਚੱਲ ਵੀ ਬਲੇਰਾਂ ਵਾਲੇ ਪਾ ਦੇ ਕਬੱਡੀ ਅੱਜ ਸੈਂਕੜੇ ਨਿਗਾਹਾਂ ਤੇਰੀ ਖੇਡ ਨੂੰ ਤੱਕ ਰਹੀ ਹੈ ਔਰ ਸਾਡੇ ਖੇਡ ਪ੍ਰਮੋਟਰਾਂ ਦੇ ਤੌਰ ਤੇ ਸੁਖਾਵੀਰ ਸੰਗਲ ਸੋੜ USA ਵਾਲਾ ਲਾਈਵ ਤੱਕ ਰਿਹਾ। ਪਰਮਜੀਤ ਸਿੰਘ ਪੰਮਾ ਦੀ ਕੈਨੇਡਾ ਵਾਲੇ ਤੱਕ ਰਹੇ ਨੇ। ਅਮਰੀਕ ਸਿੰਘ ਢਿੱਲੋਂ ਦੀ UK ਵਾਲੇ ਔਰ ਨਾਲ ਅਮਰਤ ਸਾਡਾ ਵੀ USA ਤੱਕ ਰਿਹਾ ਹੈ। ਜੱਗਾ ਬੋਲ ਜੀ ਹਾਲੈਂਡ ਵਾਲੇ ਤੱਕ ਰਹੇ ਨੇ। ਸਰਜੀਤ ਸਿੰਘ ਜੀ ਪੰਜ ਕਹਿੰਦੇ ਜੇ ਪਿਆਰਾ ਜਫਾ ਲਾਊ ਮੇਰੇ ਵੀਰੋ 500 ਰੁਪਏ ਦਾ ਮਾਰ ਦਿੱਤਾ ਜਾਣਾ ਹੈ। ਇਸ ਵੇਲੇ ਪਈ ਕਬੱਡੀ ਖੇਡ ਦੇ ਗਰਾਊਂਡ ਦੇ ਵਿੱਚ ਲੈ ਵੀ ਬੋਲਿਆ ਲੈ ਵੀ ਸੁਖਿਆ ਲੈ ਵੀ ਤੀਰਥ ਤੇ ਪਿਆਰਾ। ਹੁਣ ਵੇਖਾਂਗੇ ਪਿਆਰਾ ਬੰਦ ਸਾਹਿਬ 500 ਰੁਪਇਆ ਸਰਜੀਤ ਸਿੰਘ ਜੀ ਪੰਜ ਵੱਲੋਂ ਇਹ ਹੈ ਪਿਆਰਾ। ਤਾੜੀ ਮਾਰਦੇ ਜੋਗਨ ਦੇ ਵਾਸਤੇ ਪਿਆਰਾ ਬਲੇਰ ਖਾਨਪੁਰੀਆ ਇਸ ਸਮੇਂ ਨੰਬਰ ਦਾ ਵਾਧਾ ਕਰ ਗਿਆ। ਉਧਰ ਮਹਾਂਪੁਰਸ਼ਾਂ ਨੂੰ ਵੱਡਾ ਮਾਣ ਇਹਨਾਂ ਖਿਡਾਰੀਆਂ ਤੇ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਜਿਨ੍ਹਾਂ ਦਾ ਵੱਡਾ ਆਸ਼ੀਰਵਾਦ ਇਸ ਟੀਮ ਨੂੰ ਔਰ ਖਿਡਾਰੀ ਕਹਿੰਦੇ ਵੀ ਮਹਾਂਪੁਰਸ਼ਾਂ ਦੀ ਦੇਣ ਹੈ ਸਾਡੇ ਨਗਰ ਨੂੰ ਸਾਡੀ ਟੀਮ ਨੂੰ। ਮਹਾਂਪੁਰਸ਼ਾਂ ਦੀ ਬਦੌਲਤ ਹਰ ਖੇਡ ਮੇਲੇ ਜਿੱਤੀਦੇ ਹੈ ਔਰ ਮਹਾਂਪੁਰਸ਼ਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਇਹ ਤੇ ਕਬੱਡੀ ਤੇ ਨੰਬਰ ਧਾਵੀ ਦੇ ਵਾਸਤੇ ਇਹਦੇ ਨਾਲ ਹੀ ਜਿੱਤ ਹਾਰਾਂ ਦੇ ਫੈਸਲੇ। ਤਾੜੀ ਮਾਰਦੇ ਬਲੇਰ ਖਾਨਪੁਰ ਦੀ ਟੀਮ ਜਿੱਤ ਗਈ ਮੈਚ ਤੇ ਫਾਈਨਲ ਪਹੁੰਚ ਗਈ ਹੈ। ਧੰਨ ਬਾਬਾ ਲੱਖੋ ਜੀ ਸਪੋਰਟਸ ਬਲੇਰ ਖਾਨਪੁਰ ਫਾਈਨਲ ਖੇਡੇਗੀ। ਵਿਜੋੜਾ ਤੇ ਮਲਸੀਆਂ ਦਾ ਸੈਮੀ ਹੋਵੇ ਕੁਆਟਰ ਫਾਈਨਲ ਹੈ। ਜਿਹੜੀ ਜਿੱਤੇਗੀ ਕਾਲੇ ਸਿੰਘ ਨਾਲ ਖੇਡੇਗੀ ਉਹਨਾਂ ਦੇ ਜਿਹੜੀ ਜਿੱਤੇਗੀ ਉਹ ਫਿਰ ਬਲੇਰ ਖਾਨਪੁਰ ਨਾਲ ਫਾਈਨਲ ਖੇਡੇਗੀ। ਉਧਰੋਂ ਹੈਪੀ ਦੇ ਫਾਦਰ ਸਾਹਿਬ ਜਿੱਥੇ 1000 ਰੁਪਇਆ ਹੈਪੀ ਦੇ ਵਾਸਤੇ ਹੈ
और 100 रुपया प्यारे दे वास्ते है सरजीत सिंह जी पंच उन्होंने वालों 500 और प्यारा 600 रुपया मेरे को अपना प्राप्त कर ले। अगली टीमां बिट्टू जी अनाउंस कर विजोड़ा ते मलसियां दा एक क्वार्टर फाइनल होना है। हैप्पी जेड़ी जितेगी काले सिंह ना सैमी खेडेगी, जेड़ी ओ जितेगी वो बलेर खानपुर ना फाइनल खेडेगी। घोड़ा जी ठीक है। 12 नंबर इस मैच के जेडे होणगे ये नोट किया जाए। 12 नंबर होणगे तार काका जी। नाल ही साडी बेनती है जलाल रुपिंदर जलाल जी नूं बेनती है प्रबंध कीरा वालों कि आओ माइक ते तुसीं सेवावां दिओ। हुण रुपिंदर जलाल जी, रुपिंदर जलाल जी वो खेड ग्राउंड दे विच आउणगे। रुपिंदर जलाल जी एक क्वार्टर फाइनल मैच खेडा जाना है, एक सैमीफाइनल, एक फाइनल, एक 75 का 4 मैच पे है संजीव पंडित जी। ते समा जेड़ा 9 बज गए हैं। हाँ जी, तो प्लीज जल्दी दे नाल ही जेड़े आपां मैच शुरू करवा दईए। मलसियां ते विजोले का मैच होना बिट्टू जी, मलसियां ते विजोला। ਹਨੇਰਾ ਬਹੁਤ ਹੋ ਰਿਹਾ। ਵਿਜੋਲੇ ਦੀ ਟੀਮ ਨੂੰ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਵੇ। ਵਿਜੋਲੇ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪਹੁੰਚ ਜੇ। ਵੀਰੋ ਮਾਲਵੇ ਵਾਲਾ ਹਾਲ ਨਾ ਕਰੋ ਦੁਆਬੇ ਵਾਲਿਓ। ਦੁਆਬੇ ਦਾ ਹਰ ਇੱਕ ਟੂਰਨਾਮੈਂਟ ਐਂਡ 7 ਹੈ। 7:30 ਵਜੇ ਨੂੰ ਪ੍ਰਾਈਜ਼ ਪ੍ਰੂਈਜ਼ ਵੰਡ ਕੇ ਲੋਕੀ ਆਪਦੇ 8 ਵਜੇ ਨੂੰ ਰੋਟੀਆਂ ਖਾ ਕੇ ਸੌਂ ਜਾਂਦੇ ਆ। ਪਰ ਪਲੀਜ਼ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਵਿਜੋਲੇ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚੇ। ਵਿਜੋਲਾ ਗਰਾਊਂਡ ਦੇ ਵਿੱਚ ਟੀਮ ਮਲਸੀਆਂ ਦੀ ਬੈਠੀ ਹੈ। ਵਿਜੋਲੇ ਦੀ ਟੀਮ ਨੂੰ ਮੇਰੀ ਵਾਰ-ਵਾਰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਪਹੁੰਚੇ। ਉਧਰ ਬਲੇਰ ਖਾਨਪੁਰ ਦੀ ਟੀਮ ਹੈ ਉਹ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ। ਵਿਜੋਲਾ ਤੇ ਮਲਸੀਆਂ ਦੇ ਵਿੱਚੋਂ ਜਿਹੜੀ ਜਿੱਤੂਗੀ ਉਹ ਕਾਲੇ ਸੰਘਿਆਂ ਦੇ ਨਾਲ ਸੈਕੰਡ ਸੈਮੀਫਾਈਨਲ ਮੈਚ ਖੇਡੂਗੀ। ਇਹ ਵੀ ਹੈ ਜੀ। बेनती है भाई विजोले की टीम क्यों नहीं आ रही। विजोला के असं सैमीफाइनल करवा दिए काले संघियां दे नाल। विजोला जेकर किते आ रही है तो सानू जरूर दसो, नहीं असं सैमीफाइनल काले संघियां नाल शुरू करवाउण लगे हैं। हाँ जी, वीरो धुंध पैन लग गई है, फिर काम खराब हो जाना। ले भी भाई हूटर बजा दे 30 सैकंड दे विच विजोला आ गई तो ठीक है, नहीं सैमीफाइनल काले संघे आ जाओ। आ गई विजोला, आ गई जी, आ गई। दस पॉइंट होणगे, जेड़ी टीम जितूगी 10 पॉइंट होणगे। काले संघियां दी टीम तैयार रहे, इन्हां दे विचों जितण वाली टीम नूं असीं ग्राउंड दे विच ही रखांगे। इधर साडा संगरूर तो वीर पहुंचा कली वाला, इहदा भी जरूर मान करियो। बड़ी दूर तो उगराहां तो 37 उगराहां दे पिंड दा है।
ਵਿਜੋਲਾ ਵਰਸਸ ਮਲਸੀਆਂ, ਵਿਜੋਲਾ ਵਰਸਸ ਮਲਸੀਆਂ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮਲਸੀਆਂ ਪਹੁੰਚੀ ਹੋਈ ਆ, ਵਿਜੋਲਾ ਵੀ ਬੈਠੀ ਹੈ। ਚਾਚਾ ਜੀ ਮੈਚ ਜਲਦੀ ਦੇ ਨਾਲ ਸ਼ੁਰੂ ਕਰਵਾ ਦਿਓ, ਆਪਣੇ ਕੋਲ 4 ਮੈਚ ਹੋਰ ਹੈ, 9 ਵੱਜ ਗਏ ਹੈ। ਹਾਂਜੀ ਮੇਰੇ ਵਾਲੀ ਘੜੀ ਗਲਤ ਹੈ, 9:06 ਹੋ ਗਏ ਹੈ, ਤੇ ਆਪਾਂ 10 ਵਜੇ ਤੱਕ ਮੁਕਾ ਦਈਏ ਨਾ ਫੇਰ ਵਧੀਆ। ਹਾਂਜੀ ਬਿਲਕੁਲ, ਦੇਖੋ ਜਿਹੜੀ ਕਬੱਡੀ ਹੈ ਉਹ ਦਿਨ ਦਿਨ ਦੀ ਹੁੰਦੀ ਹੈ। ਜਿਹੜਾ ਰਸ਼ ਸ਼ਾਮ ਨੂੰ ਸੀ ਦਿਨ ਦੇ ਛਪਾ ਦੇ ਨਾਲ, ਉਹ ਰਸ਼ ਰਾਣਾ ਜੀ ਹੁਣ ਨਹੀਂ ਰਿਹਾ। ਇਧਰਲੀ ਸਾਈਡ ਵੇਖ ਲਓ, ਰਸ਼ ਤੇ ਦਿਨੇ ਹੀ ਪੈਂਦਾ, ਵੀ ਦਬਾਬਾ ਹੈ। ਤੇ ਬੇਨਤੀ ਹੈ ਆਪਾਂ ਚਲੋ ਇਹ ਟੀਮਾਂ, ਕਮੇਟੀ ਦਾ ਵੀ ਕੋਈ ਕਸੂਰ ਨਹੀਂ, ਕਮੇਟੀ ਨੇ ਕੋਈ ਵੀ ਟੀਮ ਨੂੰ ਨਾਰਾਜ਼ ਨਹੀਂ ਕੀਤਾ। ਲਿਖਿਆ 32 ਟੀਮਾਂ ਸੀ, 50 ਟੀਮਾਂ ਐਂਟਰ ਹੋਈਆਂ, ਜੇ 54 ਟੀਮਾਂ ਐਂਟਰ ਹੋਈਆਂ, ਜੇ ਜਿਹੜੀਆਂ 32 ਤੋਂ ਬਾਅਦ ਚੋਂ ਆਈਆਂ ਜੇ ਉਹਨਾਂ ਨੂੰ ਮੋੜ ਦਿੰਦੇ ਤਾਂ ਉਹਨਾਂ ਨੇ ਸੋਚਣਾ ਸੀ ਵੀ ਬਲੇਰਾਂ ਦੇ ਵਿੱਚ ਖੇਡਣ ਗਏ ਸੀ, ਉਹਨਾਂ ਨੇ ਸਾਨੂੰ ਐਂਟਰ ਨਹੀਂ ਕੀਤਾ। ਮੂੰਹ ਸਪਰੇ ਜੇਕਰ ਹੋਵੇ ਤਾਂ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ, ਮੂੰਹ ਸਪਰੇ ਮੇਰੀ ਬੇਨਤੀ ਹੈ। ਬਾਬਾ ਦਇਆ ਸਿੰਘ ਜੀ ਉਹਨਾਂ ਦੀ ਵੀ ਭਰਵੀਂ ਹਾਜ਼ਰੀ ਹੈ। ਬਲੇਰ ਖਾਨਪੁਰ ਨਗਰ ਹੈ, 6ਵਾਂ ਸ਼ਾਨਦਾਰ ਕਬੱਡੀ ਦਾ ਟੂਰਨਾਮੈਂਟ ਜਿਹੜਾ ਖੇਡਿਆ ਜਾ ਰਿਹਾ ਹੈ। ਧੰਨ ਧੰਨ ਬਾਬਾ ਲੱਖੂ ਜੀ ਸਪੋਰਟਸ ਕਲੱਬ ਗ੍ਰਾਮ ਪੰਚਾਇਤ ਤੇ NRI ਵੀਰ ਸੰਤਾਂ ਮਹਾਪੁਰਸ਼ਾਂ ਦੀ ਯਾਦ ਹੈ। ਤੇ ਸਭ ਤੋਂ ਪਹਿਲਾ ਵੱਡਾ ਮਾਣ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਅਤੇ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਨੇ ਕਹਿੰਦੇ 2 ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇਹ ਮਾਣ ਹੈ ਇਸ ਨਗਰ ਨੂੰ, ਬਲੇਰ ਖਾਨ ਨਗਰ ਨੂੰ। ਇਹ ਨਗਰ ਬੜਾ ਮੇਰੇ ਵੀਰੋ ਸਤਿਕਾਰਤ ਨਗਰ ਹੈ, ਇਤਿਹਾਸ ਦੇ ਵਿੱਚ ਇਸ ਨਗਰ ਦਾ ਨਾਮ ਆਉਂਦਾ ਹੈ। ਪਰ ਟੂਰਨਾਮੈਂਟ ਵੀ ਵਧੀਆ ਹੋਇਆ, ਕਿਉਂਕਿ ਹਰ ਇੱਕ ਦਾ ਮਾਣ ਕਰਨਾ ਇਹਨਾਂ ਦਾ ਫਰਜ਼ ਹੈ। ਵੇਖੋ ਇਹ ਟੂਰਨਾਮੈਂਟ 7 ਵਜੇ ਵੀ ਸਮਾਪਤ ਹੋ ਸਕਦਾ ਜੀ, ਇਹ 'ਚ 32 ਟੀਮਾਂ ਹੁੰਦੀਆਂ, ਪਰ 32 ਦੇ ਵਿੱਚੋਂ ਬਾਅਦ ਚੋਂ ਜਿਹੜੀਆਂ ਆਈਆਂ ਕਿਸੇ ਨੂੰ ਮੋੜਿਆ ਨਹੀਂ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਇਹ ਖਾਸੀਅਤ ਹੁੰਦੀ ਹੈ ਚੰਗੇ ਪਿੰਡਾਂ ਦੀ। ਪਰ ਟੀਮਾਂ ਨੂੰ ਬੇਨਤੀ ਆਪਾਂ ਇਹਨਾਂ ਦਾ ਸਹਿਯੋਗ ਦਈਏ। ਸਾਰੇ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ 1 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਯੋਗਦਾਨ ਪਾਇਆ ਹੈ। ਗੁਰੂ ਮਹਾਰਾਜ ਆਪ ਜਾਣੀ ਜਾਣ ਹੈ ਉਹਨਾਂ ਦਾ ਨਾਂ। ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਨੌਜਵਾਨ ਸੁੱਖਾ ਮਲਸੀਆਂ ਵਾਲਾ ਕਬੱਡੀ ਪਾ ਰਿਹਾ ਹੈ।